ਅੱਜ ਆਪਾਂ ਸਸਕੈਚੁਅਨ ਪੀਐਨਪੀ ਦੀ ਸਟੂਡੈਂਟ ਸਟਰੀਮ ਬਾਰੇ ਗੱਲ ਕਰਾਂਗੇ। ਬਹੁਤ ਵਧੀਆ ਸਟਰੀਮ ਹੈ। ਜੇ ਤੁਸੀਂ ਇੰਟਰਨੈਸ਼ਨਲ ਸਟੂਡੈਂਟ ਸੀਗੇ ਤੇ ਤੁਸੀਂ ਕੈਨੇਡਾ ਤੋਂ ਪੜ੍ਹਾਈ ਕੀਤੀ ਹੈ, ਚਾਹੇ ਤੁਸੀਂ ਡਿਪਲੋਮਾ ਕੀਤਾ, ਡਿਗਰੀ ਕੀਤੀ ਜਾਂ ਸਰਟੀਫਿਕੇਟ ਪ੍ਰੋਗਰਾਮ ਕੀਤਾ, ਤੁਹਾਨੂੰ ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਸਸਕੈਚੁਅਨ ਤੋਂ ਹੀ ਪੜ੍ਹਾਈ ਕੀਤੀ ਹੋਏ। ਤੁਸੀਂ ਅਗਰ ਓਨਟਾਰੀਓ ਤੋਂ ਕੀਤੀ ਹੈ, ਬ੍ਰਿਟਿਸ਼ ਕੋਲੰਬੀਆ ਤੋਂ ਕੀਤੀ ਹੈ, ਕਿਸੇ ਵੀ ਹੋਰ ਪ੍ਰੋਵਿੰਸ ਤੋਂ ਕੀਤੀ ਹੈ, ਤਾਂ ਵੀ ਤੁਸੀਂ ਐਲੀਜੀਬਲ ਹੋ ਸਕਦੇ ਹੋ। ਕੁਝ ਇਹ ਜਿਹੜੇ ਪ੍ਰੋਗਰਾਮ ਹੈਗੇ, ਇਹਦੇ ਵਿੱਚ ਕੁਝ ਸਪੈਸੀਫਿਕ ਬੈਨੀਫਿਟਸ ਹੈ ਜਿਹੜੇ ਕਈ ਪ੍ਰੋਗਰਾਮਸ ਦੇ ਵਿੱਚ ਨਹੀਂ ਹੁੰਦੇ। ਸਭ ਤੋਂ ਇੰਪੋਰਟੈਂਟ ਜਿਹੜੀ ਚੀਜ਼ ਹੈਗੀ, ਕੋਈ ਐਪਲੀਕੇਸ਼ਨ ਫੀਸ ਨਹੀਂ ਹੈਗੀ, ਕੋਈ ਪੁਆਇੰਟ ਸਿਸਟਮ ਨਹੀਂ ਹੈਗਾ ਤੇ ਲੈਂਗੁਏਜ ਰਿਕੁਆਇਰਮੈਂਟਸ ਵੀ ਨਹੀਂ ਹੈਗੀਆਂ ਅਗਰ ਤੁਹਾਡੀ ਜਿਹੜੀ ਜੌਬ ਆਫਰ ਹੈਗੀ ਉਹ 0 1 2 ਜਾਂ 3 ਦੇ ਵਿੱਚ ਹੈਗੀ ਹੈ। ਸੋ ਬਿਫੋਰ ਐਲੀਜੀਬਿਲਟੀ ਜਾਂ ਬਾਕੀ ਚੀਜ਼ਾਂ ਦੀ ਗੱਲ ਕਰਾਂ, ਲੈਟ ਮੀ ਇੰਟਰੋਡਿਊਸ ਮਾਈਸੈਲਫ। ਮੇਰਾ ਨਾਮ ਹੈ ਦਿਲ ਸੰਧੂ ਤੇ ਮੈਂ CICC ਲਾਇਸੈਂਸਡ ਇਮੀਗ੍ਰੇਸ਼ਨ ਕੰਸਲਟੈਂਟ ਬੇਸਡ ਆਊਟ ਆਫ ਓਨਟਾਰੀਓ ਕੈਨੇਡਾ ਤੇ ਮੈਂ ਸਸਕੈਚੁਅਨ ਲਈ ਵੀ ਲਾਇਸੈਂਸਡ ਹੈਗਾ। ਸੋ ਜੇ ਤੁਹਾਨੂੰ ਕੋਈ ਵੀ ਇਨਫੋਰਮੇਸ਼ਨ ਚਾਹੀਦੀ ਹੈ, ਤੁਸੀਂ ਯੂ ਕੈਨ ਆਲਵੇਜ਼ ਰੀਚ ਆਊਟ ਟੂ ਮੀ ਐਂਡ ਬੁੱਕ ਦ ਅਪਾਇੰਟਮੈਂਟ। Before we dive into today's topic, another thing which I would request you everyone is ਕਿ ਤੁਸੀਂ ਇਹ ਵੀਡੀਓ ਨੂੰ ਅਗਰ ਲਾਈਕ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਵੀ ਕਰਿਆ ਜੇ ਤੇ ਹਿੱਟ ਦ ਬੈਲ ਆਈਕਨ, ਤਾਂ ਜੋ ਮੈਂ ਹੋਰ ਵੀ ਵੀਡੀਓਜ਼ ਜਿਹੜੀਆਂ ਬਣਾਵਾਂ PNP ਜਾਂ ਡਿਫਰੈਂਟ ਇਮੀਗ੍ਰੇਸ਼ਨ ਪ੍ਰੋਗਰਾਮਸ ਤੇ ਤੁਹਾਨੂੰ ਨੋਟੀਫਾਈ ਹੁੰਦੇ ਰਹੋ ਤੁਸੀਂ ਉਸ ਬਾਰੇ। ਸੋ ਲੈਟਸ ਡਾਈਵ ਇਨਟੂ ਟੁਡੇਜ਼ ਜਿਹੜਾ ਟੌਪਿਕ ਹੈਗਾ। ਹੁਣ ਆਪਾਂ ਗੱਲ ਕਰਦੇ ਹਾਂ SINP ਦੀ ਸਟੂਡੈਂਟਸ ਸਟਰੀਮ ਬਾਰੇ। ਸੋ ਇਹ ਇੰਟਰਨੈਸ਼ਨਲ ਸਟੂਡੈਂਟਸ ਲਈ ਹੈਗੀ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਓਵਰਵਿਊ ਦੇਣਾ ਇਸ ਪਾਰਟਿਕੂਲਰ ਸਟਰੀਮ ਦਾ। ਪਹਿਲੀ ਗੱਲ ਹੈਗੀ ਕਿ ਤੁਸੀਂ ਗ੍ਰੈਜੂਏਟਡ ਹੋਣੇ ਚਾਹੀਦੇ ਹੋ from a recognized post-secondary institute in Canada and you want to apply for SINP, ਉਹ ਤਾਂ ਗਿਵਨ ਹੈਗਾ। ਥਰਡ ਜਿਹੜੀ ਇੰਪੋਰਟੈਂਟ ਚੀਜ਼ ਹੈ ਕਿ ਤੁਹਾਡੀ ਜਿਹੜੀ ਇੰਟੈਂਸ਼ਨ ਹੈ is to reside in Saskatchewan as a permanent resident। ਤੇ ਇੱਕ ਬੜੀ ਇੰਪੋਰਟੈਂਟ ਚੀਜ਼ ਉਹਨਾਂ ਨੇ ਲਿਖੀ ਹੈ ਕਿ ਜਿਹੜੇ all nominees with temporary work permit must reside in Saskatchewan। ਐਂਡ ਲਾਸਟ ਬਟ ਨਾਟ ਦਾ ਲੀਸਟ, ਤੁਹਾਨੂੰ ਇੱਕ ਜਿਹੜੀ ਸਬ ਕੈਟੇਗਰੀ ਜਿਹੜੇ ਕ੍ਰਾਈਟੇਰੀਆ ਹੈ ਉਹ ਮੀਟ ਕਰਨਾ। ਉਹ ਕ੍ਰਾਈਟੇਰੀਆ ਕੀ ਹੈ ਉਹ ਆਪਾਂ ਨੈਕਸਟ ਸਲਾਈਡ 'ਚ ਡਿਸਕਸ ਕਰਦੇ ਹਾਂ। ਹੁਣ ਆਪਾਂ ਐਲੀਜੀਬਿਲਟੀ ਦੀ ਜਦੋਂ ਗੱਲ ਕਰਦੇ ਹਾਂ ਤਾਂ ਦੋ ਤਰੀਕੇ ਦੀ ਐਲੀਜੀਬਿਲਟੀ ਹੈ। ਤੁਸੀਂ ਸਟੂਡੈਂਟ ਸਸਕੈਚੁਅਨ ਤੋਂ ਪੜ੍ਹਾਈ ਕੀਤੀ ਹੈ ਕਿ ਤੁਸੀਂ ਆਊਟਸਾਈਡ ਸਸਕੈਚੁਅਨ ਪ੍ਰੋਵਿੰਸ ਤੋਂ ਪੜ੍ਹਾਈ ਕੀਤੀ ਹੈ। ਜੇ ਤੁਸੀਂ ਸਸਕੈਚੁਅਨ ਦੇ ਇੰਸਟੀਚਿਊਟ ਤੋਂ ਪੜ੍ਹਾਈ ਕੀਤੀ ਹੈ ਤਾਂ ਉਹਦੇ ਜਿਹੜੀ ਆਹ ਐਲੀਜੀਬਿਲਟੀ ਰਿਕੁਆਇਰਮੈਂਟਸ ਹੈ। ਪਹਿਲੀ, you have graduated from a recognized post-secondary institution in Saskatchewan, ਚਾਹੇ ਤੁਸੀਂ ਡਿਗਰੀ 'ਚ ਕੀਤੀ ਹੋਏ, ਡਿਪਲੋਮਾ 'ਚ ਕੀਤੀ ਹੋਏ ਜਾਂ ਸਰਟੀਫਿਕੇਟ ਕੀਤਾ ਹੋਏ। ਦੂਜੀ ਗੱਲ, you have worked for a minimum of 6 months full time of paid deployment in Saskatchewan। ਹੁਣ eligible type of work experience ਜਿਹੜੇ ਇਨਕਲੂਡ ਕੀਤੇ ਹੈਗੇ ਇਹਨਾਂ ਨੇ on campus, off campus, co-op terms, graduate fellowship that is verified by the institute, you currently hold a valid postgraduate work permit ਜਾਂ ਫਿਰ open work permit issued under the CUAET, ਜਿਹੜੀ ਕੀ ਹੈ Canadian Ukrainian Authorization for Emergency Travel, right? And you have a permanent full-time job offer in your field of study from an approved Saskatchewan employer, and the job should be in an occupation in the National Occupation Classification Tier 0 1 2 ਜਾਂ 3 'ਚ ਹੋਣੀ ਚਾਹੀਦੀ ਹੈ ਜਾਂ ਡੈਜ਼ਿਗਨੇਟਿਡ ਟ੍ਰੇਡ 'ਚ ਹੋਣੀ ਚਾਹੀਦੀ ਹੈ। ਸੋ ਆਈਦਰ ਆਫ ਦਾ ਟੂ ਥਿੰਗਸ, ਜਾਂ ਤਾਂ ਤੁਹਾਡੀ ਟੀਅਰ 0 1 2 ਜਾਂ 3 'ਚ ਹੋਣੀ ਚਾਹੀਦੀ ਹੈ, ਜਾਂ ਅਗਰ ਤੁਸੀਂ ਡੈਜ਼ਿਗਨੇਟਿਡ ਟ੍ਰੇਡ 'ਚ ਕੰਮ ਕੀਤਾ ਤਾਂ ਇਵਨ ਟੀਅਰ 4 ਜਾਂ 5 ਦੇ ਵੀ ਹੋ ਸਕਦੀ ਹੈ। ਅਨਦਰ ਥਿੰਗ ਇਜ਼ ਕਿ ਇਟ ਹੈਜ਼ ਟੂ ਬੀ ਰਿਲੇਟਡ ਟੂ ਯੋਰ ਫੀਲਡ ਆਫ ਸਟੱਡੀ ਐਂਡ ਰਿਕੁਆਇਰਸ ਪੋਸਟ ਸੈਕੰਡਰੀ ਐਜੂਕੇਸ਼ਨ। ਉਹਨਾਂ ਨੇ ਦੱਸਿਆ ਕਿ ਜੇ ਤੁਸੀਂ ਫੂਡ ਐਂਡ ਬੈਵਰੇਜ ਸਰਵਰ ਹੋ ਤਾਂ ਤੁਹਾਨੂੰ ਇਸ ਸਟਰੀਮ ਦੇ 'ਚ ਨਹੀਂ, you must apply under the hospitality sector project subcategory। ਐਂਡ ਸੈਕੰਡ ਲਾਸਟ ਜਿਹੜੀ ਚੀਜ਼ ਉਹਨਾਂ ਨੇ ਕਹੀ ਹੈਗੀ ਐਲੀਜੀਬਿਲਟੀ ਰਿਕੁਆਇਰਮੈਂਟ ਕਿ that you have a valid SINP job approval letter। ਇਹ ਜਿਹੜੀ ਜੌਬ ਅਪਰੂਵਲ ਲੈਟਰ ਹੈਗੀ ਇਹ ਤੁਹਾਨੂੰ employer ਦਵਾਉਂਦਾ। So employer must register with SINP and obtain the job approval letter, and then they will provide the job approval letter to you if you meet the hiring qualifications, and then you have a minimum language score of CLB4। ਤੁਹਾਨੂੰ CLB4 ਜਿਹੜੀ ਲੈਂਗੁਏਜ ਰਿਕੁਆਇਰਮੈਂਟ ਤਾਂ ਹੀ ਜ਼ਰੂਰਤ ਹੈਗੀ ਹੈ ਅਗਰ ਤੁਹਾਡੀ ਜਿਹੜੀ ਜੌਬ ਆਫਰ ਹੈ ਉਹ ਡੈਜ਼ਿਗਨੇਟਿਡ ਟ੍ਰੇਡ 'ਚ ਹੈਗੀ ਹੈ ਤੇ ਉਹ ਟੀਅਰ 4 ਜਾਂ 5 'ਚ ਹੈ। ਜੇ ਤੁਸੀਂ 0 1 2 ਜਾਂ 3 'ਚ ਹੋ ਤਾਂ ਤੁਹਾਨੂੰ ਜਿਹੜੀ ਹੈ ਲੈਂਗੁਏਜ ਦੀ ਰਿਕੁਆਇਰਮੈਂਟਸ ਵੀ ਨਹੀਂ ਚਾਹੀਦੀਆਂ। ਜਿਹੜੀ ਐਲੀਜੀਬਿਲਟੀ ਰਿਕੁਆਇਰਮੈਂਟਸ ਹੈ ਜਿਹੜੀ ਸਟੂਡੈਂਟ ਜਿਨ੍ਹਾਂ ਨੇ ਗ੍ਰੈਜੂਏਟ ਕੀਤਾ ਐਨੀ ਅਦਰ ਇੰਸਟੀਚਿਊਟ ਇਨ ਕੈਨੇਡਾ, ਰਾਈਟ, ਅਦਰ ਦੈਨ ਫਰਮ ਸਸਕੈਚੁਅਨ, ਉਹਨਾਂ ਦੀ ਰਿਕੁਆਇਰਮੈਂਟਸ ਵੀ ਵੈਰੀ ਸਿਮਿਲਰ ਹੈਗੀਆਂ। ਦ ਓਨਲੀ ਡਿਫਰੈਂਸ ਵਾਸ ਰਿਲੇਟਡ ਟੂ ਕਿਹੜਾ ਵਰਕ ਐਕਸਪੀਰੀਅੰਸ ਕਾਊਂਟ ਕਰਦਾ। ਉਹ ਔਨ ਕੈਂਪਸ, ਆਫ ਕੈਂਪਸ ਤੇ ਫੈਲੋਸ਼ਿਪ ਵਾਲਾ ਐਕਸਪੀਰੀਅੰਸ ਨਹੀਂ ਕਾਊਂਟ ਕਰਦੇ। ਲੈਟਸ ਗੋ ਥਰੂ them। that you have graduated from a program equivalent to 1 year 8 months of full-time study from a recognized post-secondary institution in Canada which is outside of Saskatchewan with a certificate, diploma ਜਾਂ degree
ਤੁਹਾਡੇ ਕੋਲ ਜਾਂ ਤਾਂ ਕਰੰਟਲੀ ਵੈਲਿਡ ਪੋਸਟ ਗ੍ਰੈਜੂਏਟ ਵਰਕ ਪਰਮਿਟ ਹੋਣਾ ਚਾਹੀਦਾ ਜਾਂ ਓਪਨ ਵਰਕ ਪਰਮਿਟ ਹੋਣਾ ਚਾਹੀਦਾ issued by CUAET from IRCC, and you have worked after graduation with a postgraduate work permit for at least 6 consecutive months. Basically full time ਤੁਹਾਡੀ employment ਹੋਣੀ ਚਾਹੀਦੀ ਹੈ, paid employment ਹੋਣੀ ਚਾਹੀਦੀ ਹੈ in Saskatchewan in a job which is related to your field of study. So eligible type include work experience gained on a postgraduate work permit. So ਆ ਇੱਕ ਇੰਪੋਰਟੈਂਟ ਚੀਜ਼ ਹੈ। ਨੈਕਸਟ ਇਜ਼ ਕਿ ਜਿਹੜੀ ਤੁਹਾਡੀ ਜੌਬ ਆਫਰ ਹੋਣੀ ਚਾਹੀਦੀ ਹੈ ਉਹ ਫੁੱਲ ਟਾਈਮ ਪਰਮਾਨੈਂਟ ਹੋਣੀ ਚਾਹੀਦੀ ਹੈ ਫਰੋਮ ਅ ਸਸਕੈਚੁਅਨ ਇੰਪਲੋਇਰ, ਐਂਡ ਦ ਜੌਬ ਸ਼ੁੱਡ ਬੀ ਇਨ ਐਨ ਆਕੂਪੇਸ਼ਨ ਜਿਹੜਾ ਟੀਅਰ ਲੈਵਲ 0 1 2 ਜਾਂ 3 ਚ ਹੋਣੀ ਚਾਹੀਦੀ ਹੈ, ਜਾਂ ਇਨ ਅ ਡੈਜ਼ਿਗਨੇਟਿਡ ਟ੍ਰੇਡ। ਅਗਰ ਡੈਜ਼ਿਗਨੇਟਿਡ ਟ੍ਰੇਡ ਚ ਹੈਗੀ ਹੈ ਤੇ ਈਵਨ 4 and 5 will work as well, and it has to be related to your field of study and requires post secondary education. ਜਿਵੇਂ ਕਿ ਇਹਨਾਂ ਨੇ ਪਹਿਲਾਂ ਵੀ ਦੱਸਿਆ ਸੀ ਕਿ ਜਿਹੜੇ ਫੂਡ ਐਂਡ ਬੈਵਰੇਜ ਸਰਵਰਸ ਹੁੰਦੇ ਆ ਉਹਨਾਂ ਨੂੰ ਹਸਪਿਟੈਲਿਟੀ ਸੈਕਟਰ ਸਬ ਪ੍ਰੋਜੈਕਟ ਦੇ ਵਿੱਚ ਹੀ ਅਪਲਾਈ ਕਰਨਾ ਪਊਗਾ। ਐਂਡ ਯੂ ਹੈਵ ਅ ਵੈਲਿਡ SINP ਜੌਬ ਅਪਰੂਵਲ ਲੈਟਰ, ਐਂਡ ਯੂ ਹੈਵ ਅ ਮਿਨੀਮਮ ਲੈਂਗੁਏਜ ਸਕੋਰ ਆਫ CLB 4 ਅਗਰ ਤੁਹਾਡੀ ਜਿਹੜੀ ਜੌਬ ਆਫਰ ਹੈਗੇ ਉਹ ਡੈਜ਼ਿਗਨੇਟਿਡ ਟ੍ਰੇਡ ਆਕੂਪੇਸ਼ਨ ਟੀਅਰ 4 ਜਾਂ 5 ਦੇ ਵਿੱਚ ਹੈਗੀ ਹੈ। ਨਾਓ ਕੁਐਸਚਨ ਇਜ਼ ਹੂ ਕੈਨੋਟ ਅਪਲਾਈ ਥਰੂ ਦਿਸ ਸਟਰੀਮ। ਰਿਫਿਊਜੀ ਕਲੇਮਰਸ ਨਹੀਂ ਅਪਲਾਈ ਕਰ ਸਕਦੇ, ਤੇ ਜਾਂ ਇੰਟਰਨੈਸ਼ਨਲ ਸਟੂਡੈਂਟ ਜਿਨ੍ਹਾਂ ਨੇ ਆਪਣੀ ਸਟੱਡੀ ਨਹੀਂ ਕੰਪਲੀਟ ਕੀਤੀ ਉਹ ਵੀ ਨਹੀਂ ਅਪਲਾਈ ਕਰ ਸਕਦੇ। ਅਨਦਰ ਇਜ਼ that you may not be eligible if you did not provide the required document। ਜੇ ਤੁਸੀਂ required documents ਪੂਰੇ ਨਹੀਂ ਸਬਮਿਟ ਕੀਤੇ ਐਟ ਦ ਟਾਈਮ ਆਫ ਐਪਲੀਕੇਸ਼ਨ ਤਾਂ ਵੀ ਤੁਹਾਡੀ ਐਪਲੀਕੇਸ਼ਨ ਰਿਜੈਕਟ ਹੋ ਜੂਗੀ। ਜਾਂ you were not able to prove ਕਿ ਵੀ ਤੁਸੀਂ ਇੱਥੇ ਰਹਿਣਾ ਚਾਹੁੰਦੇ ਹੋ ਤੇ ਤੁਸੀਂ ਇੱਥੇ ਕੰਮ ਕਰਨਾ ਚਾਹੁੰਦੇ ਹੋ, ਜਾਂ ਤੁਸੀਂ ਆਪਣੀ ਜਿਹੜੀ ਐਪਲੀਕੇਸ਼ਨ ਦੇ ਵਿੱਚ ਇੰਟੈਂਸ਼ਨਲੀ ਤੁਸੀਂ ਮਿਸਰਿਪਰੈਜ਼ੈਂਟ ਕੀਤਾ, that will also be a ground for being ineligible. ਅਪਲਾਈ ਕਿੱਦਾਂ ਕਰਨਾ ਹੈਗਾ? ਯੂ ਅਪਲਾਈ ਐਟ ਦ SNP ਅਪਲਾਈ ਆਨਲਾਈਨ ਜਿਹੜਾ ਉਹਨਾਂ ਦਾ ਪੋਰਟਲ ਹੈਗਾ, ਸਾਰੇ ਸੈਕਸ਼ਨਸ ਕੰਪਲੀਟ ਕਰਨੇ ਆ ਤੁਸੀਂ, ਸਕੈਨ ਤੇ ਅਪਲੋਡ ਜਿਹੜੇ ਵੀ ਡਾਕੂਮੈਂਟਸ ਹੈਗੇ ਆ ਫਾਰਮਸ ਹੈਗੇ ਆ ਉਹ ਅਪਲੋਡ ਕਰਨੇ ਹੈਗੇ ਆ। ਸਬਮਿਟ ਦ ਐਪਲੀਕੇਸ਼ਨ ਆਨਲਾਈਨ, ਕੋਈ ਫੀਸ ਨਹੀਂ ਹੈਗੀ ਐਪਲੀਕੇਸ਼ਨ ਸਬਮਿਟ ਕਰਨ ਲਈ, ਐਂਡ ਆਫਟਰ ਯੂ ਸਬਮਿਟਡ ਦ ਐਪਲੀਕੇਸ਼ਨ you will receive a letter confirming that we have received your application. So ਜਦੋਂ ਤੁਸੀਂ ਐਪਲੀਕੇਸ਼ਨ ਸਬਮਿਟ ਕਰਦੇ ਤੁਹਾਨੂੰ ਕਨਫਰਮੇਸ਼ਨ ਈਮੇਲ ਆ ਜਾਂਦੀ ਹੈਗੀ ਹੈ ਕਿ ਵੀ ਤੁਸੀਂ ਐਪਲੀਕੇਸ਼ਨ ਤੁਹਾਡੀ ਸਬਮਿਟ ਹੋ ਗਈ ਹੈ। ਹੁਣ ਆਪਾਂ ਗੱਲ ਕਰਦੇ ਹਾਂ ਜੌਬ ਆਫਰ ਰਿਕੁਆਇਰਮੈਂਟਸ ਪ੍ਰੋਵਾਈਡਡ ਬਾਈ ਦ EMPLOYER। ਇਹ ਇੰਪੋਰਟੈਂਟ ਚੀਜ਼ ਹੈਗੀ ਕਿ ਜਿਹੜੀ ਜੌਬ ਆਫਰ ਹੈ, you must have an offer letter for a full-time permanent job from a Saskatchewan employer in tier 0 1 2 ਜਾਂ 3 or a designated trade. The job offer must be in field of study that you completed in Saskatchewan or Canada. All positions must offer pay and working conditions that match Canadian standards. Your letter of offer must be addressed to the principal applicant. Say the job title, duties ਹੋਣੀ ਚਾਹੀਦੀਆਂ, wages ਹੋਣੇ ਚਾਹੀਦੇ, benefits, company contact information. List the location of your job. ਜਿੱਥੇ ਤੁਸੀਂ ਕੰਮ ਕਰਦੇ ਹੋ ਲੋਕੇਸ਼ਨ ਵੀ ਐਮਫਸਾਈਜ਼ ਹੋਣੀ ਚਾਹੀਦੀ ਆ। Be issued in the company's letterhead and signed by the employer. ਤੇ ਦੂਜੀ ਚੀਜ਼ ਜਿਹੜੀ ਹੈਗੀ ਹੈ ਜੌਬ ਅਪਰੂਵਲ ਲੈਟਰ ਹੈਗੀ ਹੈ ਉਹ ਪ੍ਰੋਵਾਈਡ ਕਰਨੀ ਪੈਣੀ ਹੈ EMPLOYER ਨੂੰ। ਹੁਣ ਆਪਾਂ ਅਗਰ ਪ੍ਰੋਸੈਸਿੰਗ ਟਾਈਮ ਦੀ ਗੱਲ ਕਰੀਏ, ਇਹ ਉਹਨਾਂ ਦੀ ਵੈਬਸਾਈਟ ਤੋਂ ਮੈਂ ਕੈਪਚਰ ਕੀਤਾ ਸਨੈਪਸ਼ਾਟ। ਉਹਨਾਂ ਨੇ ਜਿਹੜੀ ਜੁਲਾਈ 1 ਤੋਂ ਲੈ ਕੇ ਸੈਪਟੈਂਬਰ 30 ਤੱਕ ਜਿਹੜਾ ਉਹਨਾਂ ਨੇ ਇਸ ਟਾਈਮ ਵੈਬਸਾਈਟ ਤੇ ਅਵੇਲੇਬਲ ਹੈ, ਉਹਦੇ ਅਕੋਰਡਿੰਗਲੀ ਜਿਹੜੀ ਜੌਬ ਅਪਰੂਵਲ ਦਾ ਜਿਹੜਾ ਪ੍ਰੋਸੈਸ ਹੈਗਾ ਉਹ ਅਰਾਊਂਡ 2 months ਹੈਗਾ। ਤੇ ਜਦੋਂ ਤੁਸੀਂ ਐਪਲੀਕੇਸ਼ਨ ਆਪਣੀ ਸਬਮਿਟ ਕਰ ਦਿੰਦੇ ਹੋ ਵਿਦ ਆਲ ਦਾ ਡਾਕੂਮੈਂਟਸ ਐਂਡ ਐਵਰੀਥਿੰਗ, ਇੰਟਰਨੈਸ਼ਨਲ ਸਟੂਡੈਂਟਸ ਜਿਹੜੀ ਸਟਰੀਮ ਹੈ ਉਹਦਾ ਜਿਹੜਾ ਪ੍ਰੋਸੈਸਿੰਗ ਟਾਈਮ ਹੈਗਾ, ਜਿਹੜਾ ਐਪਲੀਕੇਸ਼ਨ ਤੇ ਉਹ ਡਿਸੀਜਨ ਲੈਂਦੇ ਆ, ਉਹ ਅਰਾਊਂਡ 2 weeks ਦਾ ਹੈਗਾ, ਵਿਚ ਮੀਨਸ ਕਿ ਉਸ ਤੋਂ ਬਾਅਦ ਤੁਹਾਨੂੰ ਦੱਸ ਦੇਣਗੇ ਤੁਸੀਂ ਨੋਮੀਨੇਸ਼ਨ ਤੁਹਾਨੂੰ ਮਿਲੀ ਆ ਜਾਂ ਤੁਹਾਡੀ ਐਪਲੀਕੇਸ਼ਨ ਇਨਕੰਪਲੀਟ ਹੈ ਜਾਂ ਤੁਹਾਡੀ ਐਪਲੀਕੇਸ਼ਨ ਇਨਐਲੀਜੀਬਲ ਹੈਗੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕੀ ਹੁੰਦਾ ਜਦੋਂ ਤੁਸੀਂ ਨੋਮੀਨੇਸ਼ਨ ਤੁਹਾਨੂੰ ਮਿਲ ਜਾਂਦੀ ਹੈ। ਜੇ ਤੁਹਾਨੂੰ ਨੋਮੀਨੇਸ਼ਨ ਮਿਲ ਜਾਂਦੀ ਹੈ, ਤੁਹਾਨੂੰ ਜਿਹੜਾ ਨੋਮੀਨੇਸ਼ਨ ਪੈਕੇਜ ਮਿਲਦਾ ਉਹਦੇ ਵਿੱਚ ਨੋਮੀਨੇਸ਼ਨ ਅਪਰੂਵਲ ਲੈਟਰ ਹੁੰਦੀ ਆ, SINP ਵਰਕ ਪਰਮਿਟ ਸਪੋਰਟ ਲੈਟਰ। ਇਹ ਵਰਕ ਪਰਮਿਟ ਸਪੋਰਟ ਲੈਟਰ ਦਾ ਬੈਨੀਫਿਟ ਇਹ ਹੁੰਦਾ ਕਿ ਜੇ ਤੁਹਾਡਾ ਵਰਕ ਪਰਮਿਟ ਐਕਸਪਾਇਰ ਕਰਨ ਵਾਲਾ ਹੋਏ, ਫੋਰ ਐਗਜ਼ਾਮਪਲ ਤੁਸੀਂ ਪੋਸਟ ਗ੍ਰੈਜੂਏਟ ਵਰਕ ਪਰਮਿਟ ਤੇ ਤੁਹਾਡਾ ਐਕਸਪਾਇਰ ਹੋਣ ਵਾਲਾ ਲੈਟਸ ਸੇ 2 ਮਹੀਨਿਆਂ 6 ਮਹੀਨਿਆਂ 'ਚ 8 ਮਹੀਨਿਆਂ 'ਚ, ਤਾਂ ਤੁਸੀਂ ਇਹ ਵਰਕ ਪਰਮਿਟ ਸਪੋਰਟ ਲੈਟਰ ਯੂਜ਼ ਕਰ ਸਕਦੇ ਹੋ। ਪਲੱਸ ਜਿਹੜਾ ਤੁਹਾਡਾ ਇੰਪਲੋਇਰ ਉਹ ਕੰਪਲਾਇੰਸ ਫੀਸ ਪੇ ਕਰ ਸਕਦਾ ਹੈਗਾ $230 ਦੀ, ਤੇ ਉਹ ਜਿਹੜੇ ਡਾਕੂਮੈਂਟਸ ਇਕੱਠੇ ਕਰਕੇ ਯੂ ਵੁੱਡ ਬੀ ਏਬਲ ਟੂ ਐਕਸਟੈਂਡ ਯੋਰ ਵਰਕ ਪਰਮਿਟ ਫਰਦਰ, ਰਾਈਟ। ਤੇ ਜਦੋਂ ਤੁਹਾਨੂੰ ਨੋਮੀਨੇਸ਼ਨ ਮਿਲ ਜਾਂਦਾ, ਤੁਹਾਨੂੰ ਜਿਹੜੀ ਉਹਦੀ ਵੈਲਿਡਿਟੀ ਹੁੰਦੀ ਹੈ ਉਹ ਅਪਰੋਕਸੀਮੇਟਲੀ 6 months ਹੁੰਦੀ ਹੈ। ਉਹਦੇ ਅੰਦਰ ਤੁਸੀਂ ਆਪਣੀ ਜਿਹੜੀ IRCC ਦੀ ਨਾਨ ਐਕਸਪ੍ਰੈਸ ਐਂਟਰੀ ਦੇ ਵਿੱਚ ਆਪਣੀ ਫਾਈਲ ਲਾਉਣੀ ਹੁੰਦੀ ਹੈ। ਸੋ ਜੇ ਤੁਹਾਨੂੰ ਕੋਈ ਹੈਲਪ ਚਾਹੀਦੀ ਹੈ, ਯੂ ਕੈਨ ਆਲਵੇਜ਼ ਰੀਚ ਆਊਟ ਟੂ ਮੀ। ਮੇਰਾ ਨੰਬਰ ਹੈ 4378487200। You can book an appointment by going to my website, which is www.dilimmigration.com. मेरा YouTube handle है @dilsandhutalks।
ਜਿੱਥੇ ਤੁਹਾਨੂੰ ਕਾਫੀ ਸਾਰੀ ਵੀਡੀਓ ਮਿਲ ਜਾਣਗੀਆਂ ਰਿਲੇਟਡ ਟੂ ਪੀਐਨਪੀ, ਰਿਲੇਟਡ ਟੂ ਐਕਸਪ੍ਰੈਸ ਐਂਟਰੀ ਤੇ ਹੋਰ ਵੀ ਜਿਹੜੀ ਮੈਂ ਸਟਰੀਮਸ ਤੇ ਗੱਲ ਕੀਤੀ ਹੈ। ਸੋ ਪਲੀਜ਼ ਡੂ ਲਾਈਕ ਦਿਸ ਵੀਡੀਓ ਐਂਡ ਸਬਸਕ੍ਰਾਈਬ ਟੂ ਦ ਚੈਨਲ, that will help to spread the message across. ਤੇ thank you so much and I wish you all the best for your Canadian journey.